ਸਤਿ ਸ਼੍ਰੀ ਅਕਾਲ ਮੈਂ ਹਾਂ ਕਿਰਨ ਤੇ ਤੁਸੀਂ ਦੇਖ ਰਹੇ ਹੋ ਹਾਟ ਨਿਊਜ਼ ਇੰਡੀਆ ਟੀਵੀ। ਬਟਾਲਾ ਪੁਲਿਸ ਦੇ ਥਾਣਾ ਘਣੀਏ ਕੇ ਬਾਂਗੜ ਦੇ ਅਧੀਨ ਪੈਂਦੇ ਪਿੰਡ ਕਾਲੜਾ ਦੇ ਲੋਕਾਂ ਵੱਲੋਂ ਬਟਾਲਾ ਐਸਐਸਪੀ ਦਫ਼ਤਰ ਦੇ ਸਾਹਮਣੇ ਬਟਾਲਾ ਗੁਰਦਾਸਪੁਰ ਰੋਡ ਜਾਮ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਗਿਆ। ਮਾਮਲਾ ਥਾਣਾ ਘਣੀਏ ਕੇ ਬਾਂਗੜ ਦੇ ਐਸਐਚਓ ਲਖਵਿੰਦਰ ਸਿੰਘ ਦੇ ਵੱਲੋਂ 452 ਦੀ ਧਾਰਾ ਲੱਗੇ ਕੇਸ ਨੂੰ ਗਲਤ ਤਰੀਕੇ ਨਾਲ ਰੱਦ ਕਰਨ ਦਾ ਦੱਸਿਆ ਜਾ ਰਿਹਾ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਐਸਐਚਓ ਦੇ ਖਿਲਾਫ ਕੇਸ ਦਰਜ ਹੋਣਾ ਚਾਹੀਦਾ ਹੈ। ਉੱਥੇ ਹੀ ਡੀਐਸਪੀ ਦੇ ਵੱਲੋਂ ਤਫ਼ਤੀਸ਼ ਕਰਨ ਦੇ ਦਿੱਤੇ ਵਿਸ਼ਵਾਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਵੱਲੋਂ ਧਰਨਾ ਚੁੱਕਿਆ ਗਿਆ। ਹਾਟ ਨਿਊਜ਼ ਇੰਡੀਆ ਟੀਵੀ ਦੇ ਲਈ ਅਮਨ ਤੱਗੜ ਦੀ ਰਿਪੋਰਟ। ਪਿੰਡ ਵਿੱਚ 14-13 ਜਨਵਰੀ 2022 ਨੂੰ ਇੱਕ ਝਗੜਾ ਆਇਆ ਸੀ, ਜਿਸ 'ਚ ਦੋਵਾਂ ਪਾਰਟੀਆਂ ਦੇ ਪਰਚੇ ਦਰਜ ਹੋਏ ਸੀ। ਮੇਨ ਵਰਜ਼ਨ ਵੀ ਦਰਜ ਹੋਇਆ, ਕ੍ਰੋਸ ਵਰਜ਼ਨ ਵੀ ਹੋਇਆ। ਉਹ ਟਾਈਮ ਇੱਕ ਐਸਐਚਓ ਲੱਗਾ ਸੀ, ਸਬ ਇੰਸਪੈਕਟਰ ਲਖਵਿੰਦਰ ਸਿੰਘ। ਉਹਨੇ ਕ੍ਰੋਸ ਵਰਜ਼ਨ ਜਿਹੜਾ ਇਹਨਾਂ ਦੇ ਸਾਈਨ ਜਾਲੀ ਕਰਕੇ ਕਿ ਇਹਨਾਂ ਲਿਖਤਾ ਕਿ ਮੇਰੇ ਘਰ ਲੜਾਈ ਨਹੀਂ ਹੋਈ, ਅਤੇ ਕ੍ਰੋਸ ਵਰਜ਼ਨ ਜਿਹੜਾ ਉਹ ਕੈਂਸਲ ਕਰਤਾ। ਇਹਨਾਂ ਨੇ ਜਾ ਕੇ ਐਫੀਡੇਵਿਟ ਆਪਣੀ ਦਰਖਾਸਤ ਨਾਲ ਦਿੱਤਾ ਕਿ ਮੇਰਾ ਜਿਹੜਾ ਕ੍ਰੋਸ ਵਰਜ਼ਨ ਆ, ਜਿਹੜਾ ਮੇਰੇ ਜਿਹੜੇ ਸਾਈਨ ਨੇ ਉਹ ਹੈ ਨਹੀਂ, ਕਿ ਜਾਲੀ ਨੇ। ਅਤੇ ਉਹ 'ਤੇ ਪਰਚਾ ਦਰਜ ਕੀਤਾ ਜਾਏ, ਨਾਲ 5 ਬੰਦਿਆਂ ਹੋਰ ਨੇ ਗਵਾਹੀ ਸਟੇਟਮੈਂਟ ਦੇ ਦਿੱਤੀ। ਐਸਐਸਪੀ ਸਾਹਿਬ ਕਹਿੰਦੇ ਨਹੀਂ ਜੀ, ਪਹਿਲਾਂ ਹੋਣਾ ਵਾ ਸਾਈਨ ਟੈਸਟ ਹੋਣੇ, ਫਿਰ ਪਰਚਾ ਦਰਜ ਹੋਣਾ। ਉਹ ਸਾਈਨ ਕੇ ਛੋਟੇ ਬੱਚੇ ਨੂੰ ਵਿਖਾਏ ਜਾਣ ਅਤੇ ਉਹ ਵੀ ਕਹੂ ਕਿ ਸਾਈਨ ਜਾਲੀ ਨੇ। 11 ਮਹੀਨੇ ਹੋ ਗਏ, ਨਾ ਤਾਂ ਦਰਖਾਸਤ ਬੰਦ ਕੀਤੀ, ਨਾ ਤਾਂ ਕੋਈ ਕਾਰਵਾਈ ਕੀਤੀ ਹੈ। ਉਹ ਭੇਜੇ ਜੀ, ਗਲਤ ਭੇਜਦੇ ਨੇ, ਕੋਈ ਨਾ ਕੋਈ ਇਤਰਾਜ਼ ਲੱਗ ਕੇ ਆ ਜਾਂਦਾ। ਪਹਿਲੀ ਗੱਲ, ਸਾਈਨ ਟੈਸਟ ਕਰਾਉਣੇ ਬਣਦੇ ਹੀ ਨਹੀਂ ਗੇ, ਭੇਜੇ ਉਹ ਤਾਂ ਉਹੀ ਪ੍ਰੋਸੈਸ ਹੀ ਗਲਤ ਹੈ ਜਿਹਨੂੰ ਅਸੀਂ ਚੈਲੇਂਜ ਕਰਦੇ ਹਾਂ। ਛੋਟੀ ਮੋਟੀ ਆਪ ਹੀ ਗਲਤੀ ਕੀ, ਇੰਨੇ ਇੰਨੇ ਪੁਰਾਣੇ ਅਫਸਰ ਲੱਗੇ ਨੇ, ਉਹਨਾਂ ਨੂੰ ਪਤਾ ਕੀ ਖਾਨਾ ਪੂਰਤੀ ਹੈ। ਨਿਗਾਹ ਜਾਂ ਕਦੀ ਐਲ ਵਿੰਗਾ ਪਾਉਂਦੇ, ਕਦੀ ਕੁਝ ਪਾਉਂਦੇ ਆ, ਉਹ ਖਰੜ ਵਾਲੇ ਇੱਧਰ ਭੇਜਦੇ। 11 ਮਹੀਨੇ ਹੋ ਗਏ ਆ। ਤੁਸੀਂ ਕੀ ਇਨਸਾਫ ਕਰਦੇ? ਇਨਸਾਫ ਸਿੱਧਾ, ਪਹਿਲਾਂ ਪਰਚਾ ਦਰਜ ਹੋਵੇ ਐਸਐਚਓ ਤੇ, ਮੁੜ ਕੇ ਤਫਤੀਸ਼ ਫਿਰ ਬਣਦੀ ਹੈ। ਤੇ ਕਦੀ ਹੁੰਦਾ ਕਿ ਪਰਚਾ ਬਾਅਦ ਦਰਜ ਹੋਵੇ, ਤਫਤੀਸ਼ ਪਹਿਲਾਂ ਸ਼ੁਰੂ ਹੋ ਜਾਂਦੀ ਹੈ? ਤੁਹਾਨੂੰ ਆਸ਼ਵਾਸਨ ਦਿੱਤਾ ਗਿਆ? ਆਸ਼ਵਾਸਨ ਹੀ ਹੋਣ ਡਿਆ, ਸਾਲ ਇੱਕ ਹੋ ਗਿਆ ਵਾ, ਆਸ਼ਵਾਸਨ ਲੈ ਕੇ ਚੱਲ ਜਾਂਦੇ ਆ। ਅਗਲੀ ਕਾਰਵਾਈ ਕੀ ਹੋਏਗੀ? ਅਗਲੀ ਕਾਰਵਾਈ ਬਸ, ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨੀ, ਫਿਰ ਵੱਡਾ ਧਰਨਾ ਲਾਵਾਂਗੇ। ਮੋਗੇ ਵਾਲੀ ਕੋਠੀ ਵਾਂਗੂ ਮੁੜ ਕੇ ਚੀਕਾਂ ਮਾਰਨਗੇ ਫਿਰ। ਜਦੋਂ ਵੀ ਕੋਈ ਕ੍ਰਾਈਮ ਹੁੰਦਾ ਪਹਿਲਾਂ ਪਰਚਾ ਦਰਜ ਹੁੰਦਾ ਵਾ, ਇੱਕ ਐਸਐਚਓ ਨੇ ਜਾਲੀ ਸਿਗਨੇਚਰ ਕਰਤੇ ਆ, ਉਹਦਾ ਇਹ ਪਹਿਲਾਂ ਇੱਕ ਫਰਜ਼ੀ ਜੀ FIR 'ਚ FSL ਜਿਹੜਾ ਉਹ FIR ਵੀ ਹੈ ਨੀਗੀ, ਜਿਹਦਾ ਨੰਬਰ ਪਾ ਕੇ ਭੇਜਦੇ ਸਾਈਨ ਟੈਸਟ ਕਰਾਉਣ ਲਈ। 11 ਮਹੀਨੇ ਹੋ ਗਏ ਨਾ ਸਾਈਨ ਟੈਸਟ ਹੋਈ ਹੈ, ਕਿਉਂਕਿ ਇੱਕ SHO ਆ ਉਹਨੂੰ ਬਚਾਉਣ ਕਰਕੇ ਜਿਹੜਾ ਫਰਜ਼ੀ ਕਾਰਵਾਈਆਂ ਕਰਕੇ ਬਸ ਟੋਪੀ ਪਾ ਕੇ ਲਾਉਂਦੇ ਆ। ਮੁੰਡਾ ਵਿਚਾਰਾ ਥੱਕ ਗਿਆ ਆਣ ਆਣ ਕੇ SSP ਦਫ਼ਤਰ ਗੇੜੇ ਮਾਰ ਕੇ, ਜਲ ਹੀ ਉਹਨੇ ਸਾਈਨ ਕੀਤੇ, ਆਪ ਸਾਈਨ ਕਰਕੇ ਕੋਈ ਦਸਤਾਵੇਜ਼ ਬਣਾਏ ਆ ਅਤੇ ਪਰਚਾ ਜਿਹੜਾ ਕੈਂਸਲ ਕੀਤਾ ਵਾ। SSP ਬਟਾਲਾ ਆਪ ਪਤਾ ਨਹੀਂ ਕਿੱਥੇ ਘੁੰਮ ਰਹੇ ਆ, ਇੱਥੇ ਹੈ ਹੀ ਕੋਈ ਨਹੀਂ ਆ। ਮਾਨ ਸਾਹਿਬ ਨੇ ਵਧੀਆ ਅਫਸਰ ਲਾਏ ਸਾਰੇ, CRPC ਦੀ ਮੈਂ ਵਕੀਲ ਹਾਂ, CRPC ਦੀ ਕਿਹੜੇ ਪ੍ਰੋਵੀਜ਼ਨ 'ਚ ਲਿਖਿਆ ਨਹੀਂ ਗਾ ਕਿ ਪਹਿਲਾਂ ਪਰਚਾ ਦਰਜ ਨੇ ਪਹਿਲਾਂ ਸਾਈਨ ਟੈਸਟ ਹੋਣੇ ਆ, ਪਹਿਲਾਂ ਪਰਚਾ ਦਰਜ ਹੋਣਾ ਫਿਰ ਸਾਈਨ ਟੈਸਟ ਹੋਣੇ ਆ, ਅਤੇ CRPC ਵੀ ਨਾ ਆਪਣੀ ਬਣਾ ਲਈ ਹੋਣਾ। ਇਹ ਪਿੰਡ ਕਲਾਰ ਦਾ ਮਸਲਾ ਵਾ, ਥਾਣਾ ਘਣੀਕੇ ਬਾਂਗਰ ਦਾ, ਅਤੇ ਧਰਨਾ ਲਾਇਆ ਸੀ, ਇਹਨਾਂ ਨੂੰ ਸਮਝਾਇਆ ਸੀ ਆ ਲਿਆ ਕੇ ਆਪਣੇ ਦਫ਼ਤਰ ਬਿਠਾ ਕੇ, ਅਤੇ ਇਹ SHO ਘਣੀਕੇ ਬਾਂਗਰ ਨੂੰ ਸੱਦਿਆ ਗਿਆ ਵਾ। ਉਹਨਾਂ ਨੇ ਗੱਲਬਾਤ ਕੀਤੀ, ਪਰ ਇਹਨੇ ਸਰਟੀਫਿਕੇਸ਼ਨ ਨਹੀਂ ਕਰਾ ਸਕਿਆ। ਹੁਣ DAP ਫਿਰ ਕੇ ਚੁਣੀ ਆ ਰਹੀ, ਉਹ ਗੱਲਬਾਤ ਲੱਗੇ ਕਰਨਾ। ਮਾਮਲਾ ਮੇਨ ਕੀ ਹੈ? ਮੇਨ ਉਹਨਾਂ ਨੂੰ ਪਤਾ ਜੀ, ਇਨਕੁਆਇਰੀ ਵਗੈਰਾ ਕੀਤੀ ਉਹਨਾਂ ਨੇ।